की है, मैं 2 मिनट लवांगा ते मैं सारी संगत नूं अपील करां कि बहुत ही संकट की घड़ी दे असीं इकट्ठे होए आ, ध्यान नाल मेरी गल नूं सुणदा जतन करियो। ये कोई आम कट्ठ नहीं कि आम कट्ठ है असीं इकट्ठे होकर बैठ गए हाँ, कोई इहदे चों लोभ लालच है, कोई इहदे चों प्राप्तियां ने, प्राप्तियां है गुरु दे मिलाप दियां, ताकत दियां प्राप्तियां नहीं। अज जो साडे बजुर्गां ने 102 साल पहला 100-100 बंदे ने एकदम एक घड़ी शहीदी दे के ये प्राप्त किया सी, धर्म का साडा एका वो एका तोड़िया जा रहा है। अज हुणे ही थोड़े दिन पहला तुसीं सारिआं ने पंजा साहब का साका ते गुरु के बाग दे मोर्चे का इतिहास बना के हटे हो। उस की सी पंजा साहब का साका ते गुरु के बाग का मोर्चा इको इतिहास दीआं दो कड़ियां ने। गुरु के बाग का मोर्चा लग्या सी, उन्हां सिंघां नूं फड़ के अड़क जेल च जा रहे सी, गड्डी 8 घंटे बंद जा रही सी। पंजा साहब पता लग्या सिंघां नूं कि गड्डी च भुखे तिहाए सिंघ आ रहे ने, उन्होंने मता किया, गुरुद्वारे अरदास की, अरदास करके कहा कि असी लंगर छकाउणा है। जो अंग्रेज उस वेले मैनेजर सी स्टेशन मास्टर, वह कहिंदा इत्थे हुक्म नहीं गड्डी रुकण दा, काका चुप कर, गड्डी हुकण दा गड्डी रोकण दा हुक्म नहीं। सिंघां ने कहा, कहिंदे नहीं रुकेगी। सिंघ अरदास करके गड्डी दे अगे बैठ गए और कहा कि जिन्हें हुण गुरु दे अगे सिर देना है गुरु वास्ते, वह आ जाओ, बाकी लाइन तो पिछे हट जाओ। सने परिवार सने मातावां उन्होंने नाल बैठे सी, गड्डी आई, उन्हें हारन दिते, लेकिन नहीं सिंह उठे। 7 सिंह शहीद होए, गड्डी रुकी। सुनो इतिहासक, मैं नहीं कहना, अंग्रेज का इतिहास है। केस चलिया उस ड्राइवर ते, वह राई सी मुसलमान, उन्हें डिसमिस किया अंग्रेज ने, कहता गड्डी क्यों रोकी है। ये उहदे बयान ने जिहड़े कोर्ट दे उहदे बयान ने। कितने नौजवान बच्चों मैं कहना चाहना, अज असी निक्की निक्की लालचा पिछे बिकते हाँ और निक्के निक्के लालचा पिछे गोडे टेकते हैं सरकार अगे। तो उस राय ने मरे कहा, ड्राइवर ने कहने मैं गड्डी नहीं रोकी, कहते होर किने रोकी है, वह कहता जो मेरी गड्डी टकराई सिंह नाल मैनू ऐ लगे जो पहाड़ च टक्कर बजी होंगी है, तो मेरा हाथ छुट गया स्टेयरिंग तो। गड्डी रुक गई, गड्डी रुक गई, ता जो सिंघां नूं कढ़न लगे गड्डी अगों हजे सहकदे सी, उन्हें कहा नहीं, वह मातावां नाल सी, उन्हां दे जो घरों मातावां सी, कि नहीं पहला सिंघां नूं लंगर छकाओ, सानू बाद च कढ़िओ। 7 सिंह शहीद होए। ये पंजा साहब का साका ते गुरु के बाग दे मोर्चे की घटना है। ये एक घटना जे मैं सारिआं ते जावां, बहुत लंबा इतिहास है, ये मैं नहीं कहिंदा, ना ये कोई सदियां का इतिहास है, 102 साल पहला का इतिहास है। और इनू लिखिया की ने, अंग्रेज की डायरी है CID की, वो मुताबक है सारा। यह कि शक्ति सी, वह गुरु की शक्ति सी जी सिंघां च आई और जिदे नाल गड्डी रुकी और लंगर छकाया, तो सिंघां नूं ताकत दित्ती शहीद होण दी। तो यही नरगाणा साहब का सक है कि 12 साल का बच्चा भी पिछे नहीं हटिया, उन्हें आगे भी कहा कि मैं भी अगे ही हाँ। इस करके इन्हां शहीदियों तो बाद जो आखिरी जैतो का मोर्चा आया, तो एक बीबी सी, वह बीबी ने गोहे का बठल सिर ते कुछड़ बच्चा सी, वह कहते आ जा, कहते मेरा सिर जावे तो जावे, मेरा सिखी सिदक ना जावे, की करते ने, किधर जाते ने। कहते जी गुरु ग्रंथ साहब की खंडित हो गया, बेअदबी हो गई, ये वास्ते शहीदी जथा जा रहा है। बठल सिटिया मूहरे लग गई झंडा फट के, वह कहते भाई बीबी तू की करती है, बच्चा तेरे कोले है, तू हुण बठल चक्की जाती सी, इस तरह उत्थे दा गोली चलती है। वह कहते फिर मैं नहीं जा सकती, जे तुसीं जा सकते मैं जावांगी। ये वास्ते शहीदी जथा जा रहा है। बठल सिटिया मूहरे लग गई झंडा फट के, वह कहते भाई बीबी तू की करती है, बच्चा तेरे कोले है, तू हुण बठल चक्की जाती सी, इस तरह उत्थे दा गोली चलती है। वह कहते फिर मैं नहीं जा सकती, जे तुसीं जा सकते मैं जावांगी। गोली आई अगों उच्चे थां ते, टिब्बी साहब जायो किते जायो, उत्थे जैतो गुरद्वारा साहब जिथे मोर्चा सी, उत्तों गोली चलती सी, बच्चे दे गोली लगी, बच्चा शहीद हो गया, चुन्नी पाड़ी अद्धी उत्ते पाई, झंडा चक के तुरपी। पादरी मगर देख रहा सी, पादरी मगर देख रहा सी दूरबीन नाल, वह कहता बस करो हुण जुल्म, इस कौम नूं झुका लोगे,
ਜਿਹਦੀਆਂ ਬੀਬੀਆਂ ਆਪਦੇ ਬੱਚੇ ਨੂੰ ਸ਼ਹੀਦ ਕਰਕੇ ਉੱਤੇ ਅੱਧੀ ਚੁੰਨੀ ਪਾੜ ਕੇ ਕਫਨ ਦੇ ਸਕਦੀਆਂ ਅਤੇ ਝੰਡਾ ਫੜ ਕੇ ਫਿਰ ਅੱਗੇ ਲੱਗ ਸਕਦੀਆਂ ਪੰਜਾਂ 'ਚ ਮੂਹਰੇ, ਇਹ ਝੁੱਕ ਨਹੀਂ ਸਕਦੇ। ਆਖਰ ਜਿੱਤ ਫਿਰ ਉਸ ਤੋਂ ਬਾਅਦ ਅੰਗਰੇਜ਼ ਪਿੱਛੇ ਹਟਿਆ, ਅੰਗਰੇਜ਼ ਝੁੱਕ ਗਿਆ, ਮੁਗਲ ਝੁੱਕ ਗਿਆ, ਕਾਂਗਰਸ ਲੱਗੀ ਰਹੀ 50 ਸਾਲ ਅਤੇ ਸਾਰਾ ਜ਼ੋਰ ਲਾ ਕੇ ਥੱਕੇ ਨੇ ਅਤੇ ਅਖੀਰ ਉਹੀ ਡੇਰਾਬਾਦ ਫਿਰ ਪੈਦਾ ਕਰਨਾ। ਕਹਿੰਦੇ ਜਿਸ ਤਾਂ ਤੋੜਤੀ ਪਟਨਾ ਸਾਹਿਬ ਅੱਡ ਬੋਰਡ ਹੈ, ਇਹ ਜੀ ਬੋਰਡ ਅੱਡ ਫਲਾਣਾ ਹਜ਼ੂਰ ਸਾਹਿਬ ਹੈ, ਇਹ ਜੀ ਦਿੱਲੀ ਅੱਡ ਹੈ। ਨਾ ਦਿੱਲੀ ਏ ਸੈਕਟਰ ਦੇ ਵਿੱਚ ਸੀ ਉਦੋਂ, ਨਾ ਪਟਨਾ ਸਾਹਿਬ ਸੀ, ਨਾ ਹਜ਼ੂਰ ਸਾਹਿਬ ਸੀ, ਉਹ ਬੋਰਡ ਸੀ। ਅਤੇ ਅੱਜ ਬੋਰਡ ਦਾ ਹਾਲ ਕੀ ਹੈ ਬੋਰਡਾਂ ਦਾ, ਅਤੇ ਜਿਹੜਾ 40 ਮੈਂਬਰੀ ਇੱਥੇ ਬਣਾ ਤਾ ਹਾਲ ਕੀ ਹੈ, ਸਾਰੇ ਸਾਰੇ ਖੱਟਰ ਦੇ ਚਰਨਾਂ 'ਚ ਬੈਠੇ ਨੇ। ਹੁਣ ਸਾਡੇ ਪ੍ਰਧਾਨ ਗੁਰਦੁਆਰਾ ਸਾਹਿਬ ਦਾ ਪ੍ਰਬੰਧ ਸਰਕਾਰ ਚਲਾਇਆ ਕਰੂਗੀ, ਕੱਲ੍ਹ ਨੂੰ ਕੋਈ ਹੋਰ ਆਜੂ ਉਹ ਸਰਕਾਰ ਚਲਾਊਗੀ, ਪਰਸੋਂ ਕੋਈ ਹੋਰ ਕੇਸ ਕੱਟਿਆ ਵਾਲੀ ਸਰਕਾਰ ਆਜੂ ਉਹ ਚਲਾਊਗੀ। ਕੀ ਸਾਡੇ ਬਜ਼ੁਰਗਾਂ ਦੀ ਸਾਡੇ 'ਚ ਇੰਨੀ ਗੈਰਤ ਨਹੀਂ ਕਿ ਅਸੀਂ ਗੋਲੀ ਨਹੀਂ ਖਾ ਸਕਦੇ, ਅਸੀਂ ਇਕੱਠੇ ਹੋ ਕੇ ਤਾਂ ਤੁਰ ਸਕਦੇ ਹਾਂ। ਇਸ ਕਰਕੇ ਅੱਜ ਇਹ ਸੰਕਟ ਦੀ ਘੜੀ ਦੇ ਵਿੱਚ, ਅੱਜ ਇਹ ਜਿਹੜਾ ਪੰਥ ਸੰਕਟ ਧਰਮ ਸੰਕਟ ਹੈ, ਅਕਾਲੀ ਦਲ ਦਾ ਨੁਕਸਾਨ ਥੋੜ੍ਹਾ ਘਣਾ ਹੋ ਜੇ ਜਰਿਆ ਜਾ ਸਕਦਾ, ਰਾਜ ਨਾ ਆਵੇ ਜਰਿਆ ਜਾ ਸਕਦਾ, ਲੇਕਿਨ ਜੇ ਸਾਡਾ ਧਰਮ ਜਾਂਦਾ ਫਿਰ ਸਾਡੇ ਪੱਲੇ ਕੇ ਫਿਰ ਅਸੀਂ ਸਿੱਖਾਂ ਤੋਂ ਕਹਾਉਂਦੇ ਹਾਂ। ਅਸੀਂ ਜੇ ਗੋਲੀ ਨਹੀਂ ਖਾ ਸਕਦੇ, ਸ਼ਹੀਦੀ ਨਹੀਂ ਰੱਖਦੇ, ਸਿਰ ਜੋੜ ਕੇ ਨਹੀਂ ਬੈਠ ਸਕਦੇ। ਇਸ ਕਰਕੇ ਅੱਜ ਇਸ ਸਮੇਂ 'ਤੇ ਮੈਂ ਧੰਨਵਾਦ ਕਰਨਾ ਸਰਨਾ ਸਾਹਿਬ ਦਾ, ਅਤੇ ਮੈਂ ਪ੍ਰਧਾਨ ਸਾਹਿਬ ਦਾ ਵੀ ਧੰਨਵਾਦ ਕਰਦਾ ਸਰ, ਸੁਖਬੀਰ ਸਿੰਘ ਬਾਦਲ ਜੀ ਦਾ, ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਦੇ। ਇਹਨਾਂ ਦੀ ਜ਼ਿੰਮੇਵਾਰੀ ਆ ਵੱਡੇ ਹੈ ਕਿ ਮੈਂ ਕਹਿੰਦਾ ਜੋੜੇ ਲਾ ਕੇ ਨੰਗੇ ਪੈਰ ਕਰਕੇ ਘਰ ਘਰ ਜਾਓ, ਆਓ ਸਾਰੇ ਪੰਥ ਨੂੰ ਇਕੱਠਾ ਕਰੀਏ, ਇਕੱਠਾ ਕਰਕੇ ਮਿਲ ਕੇ ਬੈਠੀਏ, ਪੰਥਕ ਏਕਤਾ ਕਰੀਏ। ਔਰ ਉਹ ਏਕਤਾ ਦੇ ਨਾਲ ਜੇ ਅੰਗਰੇਜ਼ ਹੋ ਸਕਦਾ, ਮੁਗਲ ਪਿੱਛੇ ਹਟ ਸਕਦਾ, ਕਾਂਗਰਸ ਪਿੱਛੇ ਹਟ ਸਕਦੀ ਹੈ, ਇਹ ਕਿਹੜੇ ਬਾਗ ਦੀ ਮੂਲੀ ਨੇ, ਇਹ ਵੀ ਇਹ ਕੋਈ ਵੱਡੀ ਤਾਕਤ ਨਹੀਂ। ਅੱਜ ਕੋਈ ਕੀ, ਅੱਜ ਜਿਵੇਂ ਟਰੱਸਟ ਬਣਾ ਕੇ ਮੰਦਰਾਂ ਦੇ ਚਲਾ ਰਹੇ DC SP ਪ੍ਰਬੰਧ, ਕੀ ਸਾਡੇ ਹੁਣ ਟਰੱਸਟ ਬਣ ਕੇ ਪ੍ਰਬੰਧ ਚੱਲਿਆ ਕਰਨਗੇ? ਉਹ ਬੋਰਡ ਨੇ ਪੜ੍ਹ ਲਓ, ਦੇਖੋ ਕੀ ਹੋ ਜਾਂਦਾ ਹਰਿਆਣੇ 'ਚ, ਹਰਿਆਣੇ 'ਚ ਹੋ ਕੀ ਰਿਹਾ। 40 ਮੈਂਬਰ ਨੇ ਅਜੇ ਬਣੇ ਨਹੀਂ, ਨੋਮੀਨੇਟ ਨੇ ਇਹਨਾਂ ਦੇ, ਔਰ 40 'ਚੋਂ 4 ਪ੍ਰਧਾਨ ਬਣ ਗਏ, ਔਰ 4 ਖੱਟਰ ਸਾਹਿਬ ਦੇ ਪੈਰਾਂ 'ਚ ਬੈਠੇ ਨੇ। ਉਹ ਕਹਿੰਦਾ ਮੈਨੂੰ ਬਣਾਓ, ਕਹਿੰਦਾ ਮੈਨੂੰ ਬਣਾ। ਹੁਣ ਸਾਡਾ ਪ੍ਰਬੰਧ ਸਾਡੇ ਗੁਰੂ ਘਰਾਂ ਦਾ, ਸਾਡੀ ਗੈਰਤ ਇੰਨੀ, ਅਸੀਂ ਨੀਵੇਂ ਚਲੇ ਗਏ। ਕੱਲ੍ਹ ਤੱਕ ਸਰ ਸੁਖਬੀਰ ਸਿੰਘ ਬਾਦਲ ਸਾਡੀ ਜਿੰਦ ਜਾਨ ਹੈ, ਸਾਡਾ ਰੋਮ ਰੋਮ ਸਰ ਸੁਖਬੀਰ ਸਿੰਘ ਬਾਦਲ ਦਾ। ਅੱਜ ਪੰਖ ਥੱਕੇ ਕਿਤਾ ਮੈਂ ਸਰਨਾ ਸਾਹਿਬ ਹੋਰਾਂ ਧੰਨਵਾਦ ਕਰਦਾ, ਸਾਰੇ ਇਹਨਾਂ ਦੇ ਜਿੰਨੇ ਸਾਥੀ ਆ ਵਰਕਰ, ਧੰਨਵਾਦ ਕਰਦਾ ਕਿ ਸੰਕਟ ਦੀ ਘੜੀ 'ਚ ਪੰਥ ਏਕਤਾ ਨਾਲ ਅਸੀਂ ਜੁੜ ਕੇ ਬੈਠੇ ਹਾਂ। ਲੇਕਿਨ ਉਹ ਜਿਹੜੇ ਸਾਡੇ ਮਿੱਤਰ ਸੀ, ਦੁੱਖ ਆਉਂਦਾ, ਮੈਂ ਕਿਸੇ ਦੇ ਖਿਲਾਫ਼ ਕੁਛ ਨਹੀਂ ਬੋਲਣਾ, ਜੋੜਨ ਦੀ ਘੜੀ ਹੈ, ਮੈਂ ਉਹਨਾਂ ਨੂੰ ਅਪੀਲ ਕਰਦਾ ਅੱਜ ਵੀ ਗੁਰੂ ਨੂੰ ਯਾਦ ਕਰੋ। ਇਹ ਜ਼ਿੰਦਗੀ ਨਹੀਂ ਰਹਿਣੀ, ਕੋਈ ਇੱਥੇ ਰਿਹਾ ਨਹੀਂ, ਇਸ ਕਰਕੇ ਜੇ ਰਾਜਾ ਨਹੀਂ ਰਿਹਾ ਅਤੇ ਫਕੀਰ ਨਹੀਂ ਰਿਹਾ, ਤੁਸੀਂ ਅਸੀਂ ਕੌਣ ਆ ਰਹਿਣ ਵਾਲੇ? ਉਹ ਚੰਦ ਲਾਲਚਾਂ ਪਿੱਛੇ ਅੱਜ ਜਾ ਕੇ ਗੋਡੇ ਟੇਕਦੇ ਹੋ, ਭਰਾਵਾਂ ਨੂੰ ਗਾਲਾਂ ਕੱਢਦੇ ਹੋ, ਆਪਦੇ ਗੁਰੂ ਨੂੰ ਗਾਲਾਂ ਕੱਢਦੇ ਹੋ। ਅੱਜ ਹੀ 10 ਕਰੋੜ ਲੈ ਲਿਆ ਸੁਖਬੀਰ ਨੇ, ਮੈਂ ਉਹਨਾਂ ਭਰਾਵਾਂ ਨੂੰ ਪੁੱਛਣਾ ਚਾਹੁੰਦਾ ਉੱਥੋਂ ਨੂੰ ਗੁਰੂ ਮੱਤ ਦੇਵੇ, ਉਹ ਤੁਸੀਂ ਕਿੰਨੇ ਕਰੋੜ ਦੇ ਕੇ ਲਏ ਸੀ MLA ਬਣੇ ਸਾਥੋਂ? ਤੁਸੀਂ ਕਿੰਨਾ ਕੁਛ ਕਿਹਾ ਸੀ? ਮੈਂ ਤਾਂ ਇਕੱਲੀ ਇਕੱਲੀ ਚੀਜ਼ ਦਾ ਅਗਵਾ। ਗੁਰੂ ਦੀ ਕਿਰਪਾ ਨਾਲ ਆ ਜਿਹੜੀ ਦਿੱਲੀ ਕਮੇਟੀ ਬਣੀ ਹੈ, ਪਹਿਲਾ ਜਥਾ ਪਹਿਲੇ ਬੰਦੇ ਆ ਕੇ ਅਸੀਂ ਐਂਟਰ ਕੀਤੇ ਆ, ਮੇਰੀ ਉਮਰ 23 ਸਾਲ ਸੀ ਉਦੋਂ, ਸੰਤ ਫਤਿਹ ਸਿੰਘ ਦਾ ਜਥਾ ਪਹਿਲਾਂ ਆਇਆ ਸੀ, ਉਦੋਂ ਵੀ ਸਾਡੇ ਖਿਲਾਫ਼ ਹੀ ਸੀ, ਸਾਨੂੰ ਕਹਿੰਦੇ ਸੀ ਗਦਾਰ ਹੈ। ਅਤੇ ਲੇਕਿਨ ਜਿਹੜੇ ਕੌਮਾਂ ਦੇ ਗਦਾਰ ਕਹੇ ਨੇ ਸਰਕਾਰਾਂ ਵੇਲੇ, ਜਦੋਂ ਬਣ ਜਾਂਦੀਆਂ ਸਰਕਾਰਾਂ ਉਦੋਂ ਸਰਦਾਰ ਹੁੰਦੇ ਨੇ। ਸਰਦਾਰ ਭਗਤ ਸਿੰਘ ਨੂੰ ਵੀ ਕਿਸੇ ਵੇਲੇ ਗਦਾਰ ਕਿਹਾ ਸੀ, ਅੱਜ ਉਹ ਸਰਦਾਰ, ਅੱਜ ਦੁਨੀਆ ਪੂਜ ਰਹੀ ਹੈ। ਇਸ ਕਰਕੇ ਹਮੇਸ਼ਾ ਜਿਨ੍ਹਾਂ ਨੂੰ ਸਰਕਾਰਾਂ ਗਦਾਰ ਕਹਿੰਦੀਆਂ ਨੇ ਉਹ ਸਰਦਾਰ ਹੁੰਦੇ ਨੇ। ਅੱਜ ਸਾਡੇ ਲੋਕਾਂ ਦੇ ਬੜੇ ਕਿੰਤੂ ਹੋ ਰਹੇ ਨੇ, ਇਸ ਕਰਕੇ ਮੈਂ ਉਹਨਾਂ ਦੇ ਕਿੰਤੂ ਪ੍ਰਾਂਤ ਤੋਂ ਨਹੀਂ ਜਾਂਦਾ। ਮੈਂ ਦਿੱਲੀ ਨੂੰ ਵੀ ਕਹਿਣਾ ਚਾਹਾਂਗਾ ਕਿ ਤੁਸੀਂ ਗੁਰਦੁਆਰਿਆਂ 'ਚ ਮਹੰਤ ਨਹੀਂ ਲੱਗਣਾ, ਤੁਸੀਂ ਡੇਰਾਬਾਦ ਦੁਆਰਾ ਨਾ ਬਣਾਓ, ਦੁਆਰਾ ਮਹੰਤਾਂ ਕੋਲ ਕਬਜ਼ੇ ਨਾ ਦਿਓ, ਮਹੰਤਾਂ ਨੂੰ ਕਬਜ਼ੇ ਦੇਣ ਲੱਗੇ ਹੋ, ਜਿਵੇਂ ਨਰੈਣੂ ਮਹੰਤੋਰੀ ਕਰਦੇ ਸੀ, ਸ਼ਰਾਬਾਂ ਗੁਰਦੁਆਰਿਆਂ 'ਚ ਨਿਕਲਦੀਆਂ ਸੀ ਔਰ ਬੇਅਦਬੀਆਂ ਹੁੰਦੀਆਂ ਸੀ, ਔਰ ਉਸ ਤਰ੍ਹਾਂ ਦੇ ਹਾਲਾਤ ਤੁਸੀਂ ਪੈਦਾ ਕਰਨ ਲੱਗੇ ਹੋ ਕਿ ਇਸ ਕੌਮ ਨੂੰ ਖੇਰੂ ਖੇਰੂ ਕਰ ਦਈਏ, ਤਾਂ ਕਿ ਕੌਮ ਦੀ ਏਕਤਾ ਦੇ ਵਿੱਚੋਂ ਬੜੀ ਬੜੀ ਸ਼ਕਤੀ ਆ ਉਹ ਤੋੜ ਲੱਗੇ ਹੋ। ਇਹੀ ਮੁਗਲ ਕਰਦਾ ਸੀ, ਇਹੀ ਅੰਗਰੇਜ਼ ਕਰਦਾ ਸੀ, ਇਹੀ ਕਾਂਗਰਸ ਕਰਦੀ ਸੀ, ਇਹੀ ਅੱਜ ਹੋਣ ਲੱਗ ਗਿਆ। ਇਸ ਕਰਕੇ ਵੀਰੋ ਅੱਜ ਸਾਨੂੰ ਸਭ ਨੂੰ ਮੈਂ